हेलो ए सत श्री अकाल जी सारे। मैं ब्लॉग की शुरुआत कर लगी। टाइम हो गया सवेर का 7 बजे का। मेरे दो बॉडीगार्ड मैं सवेरे सवेर का पहला तो टाइम है। मैं चाह पीन दी हजे 7 बजे आ। पहला पीता ही गर्म पानी। गर्म पानी पीन के बाद अद्धा पौना घंटा हो गया मैंने गर्म पानी पीते। फिर मैं हूँ चाह पीन लगी हाँ। तो मैं अच्छे चाह कवल आँगी भी आंटी मैं इतने पोचे लाने लगी। मेरे लागे आगे खड़ जा बैठ जा सच उन्होंने गल्लां बातें करदी नाले आपां काम कर लैने आ। बैठ जाओ क्या मैं ओहो ही बैठ जाओ। रिस्पैक्ट दित्ती मैनूं पता वा। ते मैं अज वेखो किड्डा तगड़ा गलास फड़िया चाह पीण वास्ते। है तो घुट गई है बिच पर गिलास का तो गिलास तो है ही है ना। वेखण वाले रखना पता नहीं एडा वड्डा गिलास फड़िया वा। तो इन्नी चाह पीनी है पहला एक घुट भर ला फिर ठंडी होंगी जल्दी चाह। ते मैं बैठी की हाँ मेरा तो जीना हराम किया। मेरे दो बॉडीगार्ड जिहड़े सरकार ने मैनूं यूट्यूब ने दिते वो मेरे आले दुआले कोई मेरे मोढ़े ते चढ़ी जांदा कोई थल्ले आ सराई ना कर यार। ते एक पैरां च बैठी आ एक पिछे आके ते कंध दे नाल इत्थे इत्थे आके बैठ जांदी आ। ते इन्हां ने सवेरे सवेरे इन्हां दी आपदी रामलीला लगी जांदी। इधर देखो सुनोई मैनूं तो लगदा तैनूं इहदे नाल प्यार प्यूर हो जाणा बाल्टी च पानी पीन दी। उधर वेहो आंदी मैं भी पीना हूं आंदी मैं भी पीना। उधर ओनू किन्नी प्यास लगी होगी बाल्टी च पानी पीन दी। उधर सही चल कोई नी हुण भी साफ ही आ। आ जी अपने वाली तो आँदी आ भी मैनू कोई आखे क्यों भी ये सोहनी ज्यादा है। आँदी भी जिन्ना चेर मैं रंग ला नहीं ना लिया आपदे कोई जिन्ना चेर मैं आपदे कोई नजर काला टिका मैं ला नहीं लैंदी उन्ना चेर। आँदी आँदी मैनू फिर ठंड नहीं पैंदी नहीं तो जे मैनू फिर लोग की आखणगे भी ज्यादा सोहनी तुहाडी कुड़ी। ते बार आइलैंड का कालू वेंदा हुंदा इहदे वल। मैं कल मैं प्रभ नूं कहा मैं वीडियो बना के लिया ए की दफा करो ते एक मैं गोरी तू काला छड़ के जावी वो तो होर गाना ना पे बना सकते हैं। मैं वो होर गाना वा शायद मैं तेरी तू मेरा छड़ना जाएंगे है ना आ वाला गाना है। ते ए ते आपा वैसे बना देने मैं गोरी तू काला छड़ के जावी छड़ना जाएंगे जो लड़पुणे विच लाए। वैसे ये तो गाना वो ढुकदा ज्यादा मेरा काला है सरदार गोरे ने दफा करो उत्ते चढ़ के जाके तो वेंदी रही है बस प्यार नुक्करते ही रहा वा। तो यह भी कोठे से चढ़ जाती है कोठे चढ़ के कोठे चढ़ मित्रा तेन चन दे चन दे बहाने नी सूरज दे बहाने सिर तड़के चढ़ जाती उत्ते पौड़ियां दे कोठे चढ़ के ओनू वेंदी रही है। ते आ किधर गई आ वेखो आ वेखो आ काम जी आ वेखो आ एक मेरे इधर बैठी है एक मेरे गाड़ी पैरां च बैठी। कल प्रभ की आने की वो भी दस की कहंदा ये तो थोड़ी जी विथ पई है तां बचा होया आओ आंदा सही गल है ना। अपने कोठियां दे विच मतलब कि दोवां दे घरां दे विच थोड़ी जी विथ हैगी आ किन्नी क ला लो कि किन्नी होगी हैगी बाबा फुट डेढ़ फुट दी। हां फुट डेढ़ फुट दी नहीं ज्यादा ही ज्यादा हो 3-4 फुट दी विथ हैगी आ। नहीं फुट दी हुंदी तेना ते पाड़ नहीं जपी फुट ते इन्ना की हुंदा इन्ना की 3-4 फुट दी विथ हैगी आ। ਉਹ ਉੱਥੇ ਚੜ ਕੇ ਨੁੱਕਰ ਜੀ ਚ ਬਹਿ ਜਾਂਦਾ ਹੈ ਸਾਡੇ ਕੋਠੇ ਤੇ ਨੁੱਕਰ ਜੀ ਚ ਬਹਿ ਜਾਂਦੀ ਆ ਤੇ ਬਸ ਇੱਕ ਦੂਜੇ ਨੂੰ ਵਹਿੰਦੇ ਰਹਿੰਦੇ ਆ ਬਸ ਭੌਂਕੀ ਜਾਂਦੇ ਪਤਾ ਨਹੀਂ ਭੌਂਕ ਭੌਂਕ ਕੇ ਇੱਕ ਦੂਜੇ ਨਾਲ ਕੀ ਗੱਲਾਂ ਕਰਦੇ ਆ। ਤੇ ਪ੍ਰਭ ਆਂਦਾ ਜੇ ਇੱਕ ਦਿਨ ਇੰਨੀ ਕੁ ਵਿੱਚ ਨਾ ਹੋਵੇ ਇਹਨਾਂ ਦੇ ਸਿਰ ਟਾਈਮ ਨਾਲ ਚੜ ਜਾ ਕਰਨਾ ਉੱਤੇ ਜਾ ਕੇ ਲੋਕਾਂ ਨਾਲ ਉਫਾਇਆ ਕਰਨਾ ਵੀ ਤੁਹਾਡੀ ਲਵ ਸਟੋਰੀ ਜਿਹੀ ਚੱਲਣ ਦੀ ਹੈ ਤੇ ਲੋਕਾਂ ਨੇ ਆਪਣੇ ਬਾਹਰ ਗੱਲਾਂ ਕਰਿਆ ਕਰਨੀਆਂ। ਆਹੋ ਤੁਹਾਡੀ ਕੁੜੀ ਵਾਰਾ ਹੋ ਗਈ ਆ ਯੇ ਉਹ ਜਿੱਦਾਂ ਪਿੰਡਾਂ ਦੇ ਲੋਕ ਕਰਦੇ ਹੁੰਦੇ ਆ। ਤੇ ਚਲੋ ਜੀ ਬਹੁਤੀਆਂ ਗੱਲਾਂ ਨਾ ਕਰੀਏ ਵਿਚਾਰੀ ਹੈ ਨਹੀਂ ਮਾਸੂਮ ਵਿਚਾਰੀ ਨਿੱਕੀ ਜੀ ਬੱਚੀ ਸਾਡੀ ਇਹ ਲੋਕਾਂ ਦੀ ਗੰਦੀ ਸੋਚ ਹੁੰਦੀ ਆ ਠੀਕ ਆ ਨਹੀਂ ਨਹੀਂ ਬਹੁਤ ਸਿਆਣੀ ਕੁੜੀ ਸਾਡੀ ਠੀਕ ਆ। ਤੇ ਚਲੋ ਵੇਖੋ ਫਿਰ ਬਹਿ ਗਏ ਮੇਰੇ ਬਾਡੀਗਾਰਡ ਇਹਨਾਂ ਨੂੰ ਪਤਾ ਨਹੀਂ ਮੈਂ ਪੈਸਾ ਵੀ ਨਹੀਂ ਕੋਈ ਦਿੰਦੀ ਤੇ ਬਸ ਬਿਨਾਂ ਪੈਸੇ ਤੋਂ ਹੀ ਰੱਖੇ ਹੋਏ ਆ। ਨਹੀਂ ਵੈਸੇ ਦੁੱਧ ਪਾਈ ਦੇਣਾ ਫਿਰ ਉਹ ਕਹਿੰਦੇ ਦੁੱਧ ਕਾ ਕਰਜ਼ ਉਤਾਰ ਦੁੱਧ ਕਾ ਕਰਜ਼ ਉਤਾਰ ਉਤਾਰ ਦੀਆਂ ਦੋਵੇਂ ਜਾਣੀਆਂ
ਕਹਿੰਦੀਆਂ ਅਸੀਂ ਤੁਹਾਡੇ ਘਰ ਦਾ ਦੁੱਧ ਪੀਤਾ ਹੈ, ਲੋਕੀ ਕਹਿੰਦੇ ਤੁਹਾਡੇ ਘਰ ਦਾ ਨਮਕ ਖਾਧਾ ਹੈ, ਸਾਡੇ ਘਰ ਦਾ ਦੁੱਧ ਪੀਤਾ ਹੈ। ਤੇ ਚਲੋ ਜੀ, ਕਵਲ ਆਪਣੇ ਕੰਮ ਤੇ ਹੋ ਗਈ ਹੈ ਸ਼ੁਰੂ, ਤੇ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਤੱਕ। ਸੁਣਾਈ ਸੁਣਾਈ, ਹੁਣ ਤੈਨੂੰ ਕੀ ਚਾਹੀਦਾ, ਥੱਕ ਗਈਆਂ? ਵੇਖ ਲਾ ਦਿਲ, ਵੇਖੀ ਵੇਖੀ ਹੁਣ ਇਹਨਾਂ ਨਾਲ ਵੇਖੀ ਵੇਖੀ ਲੈ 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 ਲੈ। ਮੈਂ ਨੀ ਓਨਾ ਵਲੌਗ ਸਾਡਾ ਨੀ ਜਾਂਦਾ ਜਿੰਨਾ ਇਹਨਾਂ ਦੋਵਾਂ ਦਾ ਬਣ ਜਾਂਦਾ ਵਿੱਚ। ਸੁਣਾਈ ਲੈ ਹੁਣ ਤੂੰ ਪਾਣੀ ਪੀਣ ਲੱਗਾ, ਗੰਦਾ ਪਾਣੀ ਪੀਣਾ ਇਹਨਾਂ ਨੇ, ਜਿਹੜਾ ਚੰਗਾ ਪਾਣੀ ਇਹਨਾਂ ਨੂੰ ਦਈਏ ਉਹ ਨੀ ਇਹਨਾਂ ਤੋਂ ਪੀਤਾ ਜਾਂਦਾ, ਹੈਨਾ? ਪਿਆਰ ਵੀ ਬੜਾ ਕਰਦੀਆਂ ਤੇ ਲੜਦੀਆਂ ਵੀ ਬੜੀ ਛੇਤੀ, ਵੇਖੀ ਹੁਣ ਇੱਕ ਦਿਨ ਵੱਢਣ ਤੱਕ ਜਾਣਾ ਇਹਨਾਂ ਨੇ। ਓਵੇ ਓ ਕੀ ਕਰਦੇ ਹੋ, ਥੱਲੋਂ ਦੀ ਲੰਘੀ ਉਹਦੇ ਉਹਦੇ। ਸੁਣਾਈ ਛੱਡ ਦੇ ਉਹਨੂੰ, ਸੁਣਾਈ ਛੱਡ ਦੇ ਉਹਨੂੰ, ਪੇੜਾ ਬਹੁ ਗੰਦ ਆਵੇ। ਲੈ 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 ਲੈ, ਮੱਛਰ ਹੀ ਜਾਂਦੀ ਸੁਣੋਈ ਤੇ ਸੱਚੀ। ਇਹ ਮਾੜੀ ਜਿਹੀ ਤਾਰੀਫ ਕੀ ਹੋ ਜੇ ਤੇ ਐਂ ਕਰੂਗੀ ਵੀ ਜੇ ਮੈਂ ਪਤਾ ਨੀ, ਜੋ ਜਵਾਕ ਨੀ ਮੱਛਰ ਜਾਂਦੇ। ਲੈ ਲੈ, ਪਾਪਾ ਕੀ ਪਰੀ ਆ ਦੇ ਉਹ, ਲੈ ਉਹ ਵੇ ਕਿੱਦਾਂ ਬਹਿ ਗਈ। ਤੇ ਉਧਰ ਕਵਰ ਕਰ ਰਹੀ ਹੈ ਸਵੇਰੇ ਸਵੇਰੇ ਆਪਣਾ ਜੋਰਾਂ ਸ਼ੋਰਾਂ ਦੇ ਨਾਲ ਕੰਮ। ਤੇ ਅੱਜ ਮੌਸਮ ਨਾ ਸੁਬਹਾ ਸੁਬਹਾ ਬਹੁਤ ਵਧੀਆ ਹੋਇਆ ਵਾ, ਠੀਕ ਆ। ਤੇ ਹਵਾ ਬਹੁਤ, ਕੱਲ ਬੜੀ ਵਧੀਆ ਵਗਾਉਂਦੀ ਜਦੋਂ ਮੈਂ ਰਾਤੀ ਆਈ ਹਨਾ, ਬਾਹਰ ਨਿਕਲੀ ਹਾਂ ਦੋ ਵਾਰੀ, ਤੇ ਬੜੀ ਵਧੀਆ ਹਵਾ ਗੰਦੀ, ਠੰਡੀ ਠੰਡੀ। ਤੇ ਆਪਣੇ ਪਲਾਂਟਸ ਜਿਹੜੇ ਵੇਖੋ ਕਿੱਦਾਂ ਦੇ ਹੋ ਗਏ ਨੇ। ਆਹ ਜਿਹੜਾ ਤੇ ਵਿਚਾਰਾ ਨਾ ਜ਼ਿਆਦਾ ਹੀ ਧੁੱਪ ਦੇ ਨਾਲ ਸੁੱਕ ਜੇ ਗਿਆ, ਪੀਲਾ ਜਿਹਾ ਜ਼ਿਆਦਾ ਪੈ ਗਿਆ ਵਾ। ਕਿਸੇ ਤੋਂ ਕੋਈ ਇਹਦਾ ਇਲਾਜ ਹੋਵੇ ਤੇ ਦੱਸ ਸਕਦਾ ਮੈਨੂੰ, ਤੇ ਫਿਰ ਆਪਾਂ ਨੂੰ ਉਹ ਚੀਜ਼ ਪਾ ਦਾਂਗੇ। ਇਹ ਸਾਡੀ ਆਣ ਬਾਣ ਦੇ ਸ਼ਾਨ, ਸਾਡੇ ਘਰ ਦੇ ਦੋ ਕੀ ਆਂਦੇ ਹੁੰਦੇ ਕੁੱਤੇ ਬਿੱਲੀਆਂ, ਤੇ ਇਹਨਾਂ ਤੋਂ ਵਲੌਗ ਦੀ ਸ਼ੁਰੂਆਤ ਹੋਇਆ ਕਰੂਗਾ। ਅੱਜ ਬਰਾਬਰ ਸੇਬ ਪੂਰਾ ਨਹੀਂ ਖਾਧਾ ਹੈ, ਕਿਉਂਕਿ ਮੈਂ ਅੱਧਾ ਖਾਣਾ। ਤੇ ਇਹ ਆਇਆ ਸਾਡੇ ਘਰੇ ਡੱਬਾ, ਤੇ ਡੱਬੇ ਤੋਂ ਮੈਨੂੰ ਇੱਕ ਗੱਲ ਯਾਦ ਆਈ ਅੱਜ, ਕਿ ਜਦੋਂ ਏਦਾਂ ਸਾਡੇ ਘਰ ਕਿਤੇ ਮੇਰੇ ਪੇਕੇ ਘਰ ਜਦੋਂ ਅਸੀਂ ਬਚਪਨ ਦੀ ਆਏ, ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਂਦੀ ਹਾਂ ਕਿਸੇਗੀ, ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਅਸੀਂ ਚਾਰ ਪੰਜ ਭੈਣ ਭਰਾ ਸੀਗੇ। ਜਦੋਂ ਸਾਡੇ ਘਰ ਕੋਈ ਤਾਂ ਡੱਬਾ ਆਉਣਾ ਜਾਂ ਸਾਡੇ ਘਰ ਕੋਈ ਵਧੀਆ ਏਦਾਂ ਚੀਜ਼ ਬਣੀ ਹੋਣੀ ਨਾ, ਤੇ ਉਹ ਡੱਬੇ ਆਏ ਨੂੰ ਸਾਡੇ ਘਰ ਇੱਕ ਮਿੰਟ ਨੀ ਸੀਗਾ ਲੱਗਦਾ, ਤੇ ਇੱਕ ਨਾ ਉਦੋਂ ਇੱਕ ਮਿੰਟ ਨੀ ਲੱਗਦਾ, ਇੱਕ ਮਿੰਟ ਦੇ ਵਿੱਚ ਜਿਹੜਾ ਡੱਬਾ ਜਿਹੜਾ ਪੂਰਾ ਖਾਲੀ ਹੋ ਜਾਂਦਾ ਸੀ, ਕਿਉਂਕਿ ਅਸੀਂ ਨਿੱਕੇ ਹੁੰਦੇ ਹਨਾ, ਤੇ ਨਿੱਕੇ ਪਤਾ ਬਚਪਨ ਚ ਜੋ ਸਾਰੇ ਜਿਹੜੇ ਭੈਣ ਭਰਾ ਏਦਾਂ ਇਕੱਠੇ ਹੋਣ, ਤੇ ਉਦੋਂ ਇਕੱਠਿਆਂ ਜਿਹੜੀ ਉਹ ਚੀਜ਼ ਖਾਧੀ ਜਾਂਦੀ ਆ, ਤੇ ਹੁਣ ਉਹੀ ਡੱਬਾ ਜਦੋਂ ਮੈਂ ਪੇਕੇ ਘਰ ਅਸੀਂ ਕਿਤੇ ਜਾਈਏ ਤੇ ਜਾ ਕੇ, ਤੇ ਮਤਲਬ ਕਿ ਏਦਾਂ ਮੰਮੀ ਕਵਿਨ ਫੋਨ ਕਰਕੇ ਦੱਸ ਦਿੰਦੇ ਨਾ ਵੀ ਡੱਬਾ ਆਇਆ ਵਾ ਜਾਂ ਏਦਾਂ ਕੋਈ ਚੀਜ਼ ਆਈ ਆ, ਤੇ ਉਹ ਆਪਣੇ ਘਰ ਪਈ ਆ, ਕੋਈ ਨੀ ਹੈਗਾ ਖਾਣ ਵਾਲਾ, ਤੇ ਉਹਨੂੰ ਕੋਈ ਨੀ ਖਾ, ਮਤਲਬ ਕੋਈ ਹੋਵੇ ਤੇ ਖਾਵੇ, ਉਹ ਹੁਣ ਉੱਥੇ ਉਹੀ ਚੀਜ਼ ਜਿਹੜੀ ਆ ਉਹ ਦਸ ਦਸ ਪੰਦਰਾਂ ਪੰਦਰਾਂ ਦਿਨ ਜਿਹੜੀ ਆ ਰੋਂਦੀ ਰਹਿੰਦੀ ਆ। ਸੁਨੋਈ ਨੂੰ ਵੀ ਪਤਾ ਲੱਗ ਗਿਆ ਕਿ ਇੱਥੇ ਇਹਨਾਂ ਦਾ ਕੁਝ ਖਾਣ ਨੂੰ ਹੈਗਾ ਵਾ, ਤੇ ਸੁਨੋਈ ਮਾਰਦੀ ਛਾਲ ਇੱਥੋਂ ਇੱਥੇ ਇੱਕ ਪੈਰ ਰੱਖ ਕੇ ਵੇਖ ਲੈਂਦੀ ਆ ਵੀ ਮੈਨੂੰ ਵੀ ਦੇਣਗੇ। ਤੇ ਲੋ ਗਾਈਸ, ਹੁਣ ਟਾਈਮ ਹੋ ਗਿਆ ਹੈ ਸ਼ਾਮ ਦਾ 5:15 ਦਾ, ਓ ਸੋਰੀ 5:15 ਦਾ ਟਾਈਮ ਹੋ ਗਿਆ ਹੈ। ਫੈਨ ਮੈਂ ਬਾਅਦ ਵਿੱਚ ਹੀ ਔਨ ਕਰਦੀ ਹਾਂ। ਅਤੇ ਹੁਣ ਟਾਈਮ ਹੋ ਗਿਆ ਆਪਣਾ ਸਬਜ਼ੀ ਭਾਜੀ ਸ਼ਾਮ ਦੀ ਬਣਾਉਣ ਦਾ, ਅਤੇ ਸ਼ਾਮ ਦਾ ਜਿਹੜਾ ਰਾਤ ਦਾ ਡਿਨਰ ਤਿਆਰ ਕਰਨ ਦਾ। ਮੈਂ ਨਾ ਇਹ ਵੀ ਕੁਝ ਖਾਣ ਦੀ ਹਾਂ, ਮੈਨੂੰ ਖਾ ਲੈਣ ਦਿਓ। ਤੇ ਡਿਨਰ ਦੇ ਵਿੱਚ ਅੱਜ ਬਣਾਵਾਂਗੇ ਦਾਲ ਚੌਲ, ਤੇ ਅੱਜ ਹਲਕਾ ਫੁਲਕਾ ਜਿਹਾ ਮੇਰਾ ਕੁਝ ਖਾਣ ਨੂੰ ਜੀ ਕਰਦਾ ਸੀ। ਵੈਸੇ ਵੀ ਨਾ ਮੈਂ ਕਿੰਨੇ ਦਿਨ ਹੀ ਹੋ ਗਏ ਸੀਗੇ ਦਾਲ ਚੌਲ ਨਹੀਂ ਖਾਧੇ, ਤੇ ਅੱਜ ਮੇਰਾ ਜੀ ਕਰਨ ਦਿਆ ਸੀ ਕਿ ਕਰਾਰਾ ਜਿਹਾ ਦਾਲ ਚੌਲ ਹੋਣ ਤੇ ਫਿਰ ਖਾਵੇ। ਤੇ ਅੱਜ ਮੇਰੇ ਰਸੋਈ ਦੇ ਵਿੱਚ ਬਰਤਨ ਵੀ ਸਾਫ਼ ਕਰਨ ਵਾਲੇ ਆ, ਬਹੁਤ ਸਾਰੇ ਬਰਤਨ ਬਹਿ, ਕਿੰਨੇ ਸਾਰੇ ਭਾਂਡੇ ਮਾਂਜਣ ਵਾਲੇ, ਇੱਧਰ ਖਾਓ ਮੈਂ ਤੁਹਾਨੂੰ ਖਾਣੀ ਆ। ਤੇ ਪਹਿਲਾਂ ਤੇ ਮੇਰਾ ਇਰਾਦਾ ਵਾ ਕਿ ਮੈਂ ਆਪਣੇ ਭਾਂਡੇ ਸਾਫ਼ ਕਰ ਲਾਂ, ਭਾਂਡੇ ਵੀ ਵੇਖੋ ਕਿੰਨੇ ਹੋਏ ਅੱਜ ਨਾ ਦੁਪਹਿਰੇ ਸਾਰੀ। ਪਹਿਲਾਂ ਮੇਰਾ ਇਰਾਦਾ ਵਾ ਕਿ ਤੜਕਾ ਛਿਲਣ ਤੋਂ ਪਹਿਲਾਂ ਮੈਂ ਭਾਂਡੇ ਸਾਫ਼ ਕਰ ਲਾਂ, ਕਿਉਂਕਿ ਭਾਂਡੇ ਬਹੁਤ ਸਾਰੇ ਹੋਏ ਪਏ ਆ। ਅੱਜ ਨਾ ਦੁਪਹਿਰੇ ਆ ਗਏ ਸੀਗੇ ਗੈਸਟ, ਤੇ ਗੈਸਟ ਆਉਣ ਦਾ ਕਰਕੇ ਫਿਰ ਉਹ ਚਾਹ ਪਾਣੀ ਬਣਿਆ, ਤੇ ਚਾਹ ਵਾਲੇ ਜਿਹੜੇ ਭਾਂਡੇ ਆ ਉਹ ਮੈਂ ਮਾਂਜੇ ਨਹੀਂ ਸੀਗੇ, ਤੇ ਉਹ ਉੱਦਾਂ ਦੀ ਉੱਦਾਂ ਹੀ ਪਏ ਆ।
अपने घर ओदा ही पई रहिंदी आ। हुण इत्थे वी जिद्दां इत्थे आ ते मैं चीज़ नूं आवाज़ बहुत घट हथ लाउणा जिवें हुण अपने घर डब्बा ही आ गया जां होर कुछ पिया वा ते उहनूं सिर्फ खाणा ते प्रभड़े ही खाणा क्योंकि बच्चे ही चीज हाँ वह प्रभ कट लिया वे तो फिर मैं उन्होंने खा लेना वा जे वह नहीं कट के लिया फ्रिज च भावे दस दिन पई रही हो पई रवे सॉरी फ्रिज च भावे दस दिन पई रवे पर वह फ्रिज के बिच ही पई रही हो सॉरी वह बार बार जो लगी तो वही गल भावे ना दस दिन फ्रिज च रुलती रहे चीज से वह दस दिन ही फ्रिज च रहूगी जो कोई खान लगेगा तो उदो दिल करूंगा कि आप भी खाइए फिर उन्होंने कहोंगे कि जे वह खत्म होने वाली है तो फिर आपू कहना मैं भी खानी तू सारी खा चलिए ये वो ना तो इदा करके बचपन के इदा चीज पंद्रह मिनटा के मुक जाती है कई बार अभी भैन भरा अजे भी गल कर दें कि वह चीज हम दस दस पंद्रह पंद्रह दिन मम्मी तो रोलती रही है मुक नहीं आ जो आप होंगे हाँ तो मेरे भरा की आदत होंगी बड़े की उन्हें ना पढ़ के बस उन्होंने टाइम उन्हें मतलब कि उन्होंने छिदक नहीं आता जिनी देर तक उन्हें चैन नहीं आता जिनी देर तक वो चीज मका नहीं दिता हों उन्हें इधरों आया फ्रिज वाल इधरों आया फ्रिज वाल बस एह कुछ चलता रहना दही तो खा के भी बाद चो देखना हाए कौन खा गया तो बस इदा ही उदा ना मतलब बहुत बहुत जल्दी चीज मंगा चलो जी मैं बर्तन साफ कर ला फिर आप अज ना मैं उत्थे बह के तड़का जिहड़ा कट्टांगी क्योंकि अज मेरा दिल करदा पिया हैगा कि बाहर बह के काम किया जाए क्योंकि अपना सारा दिन अंदर बैठे रहने तो बोर हो जाइदा वा तो हुण मैं इत्थे बह लगी हाँ मंजा ते बाहर कोई भी नहीं हैगा मंजे जिहड़े आपां अंदर रख दईदे आ क्योंकि इत्थे ना बाहर धुप्प दे नाल बाजी सड़दे रहिंदे आ इस करके फिर मंजे जिहड़े आ आपां धुप्प तों बचाउण लई आपां कमरे 'च ही रख दिंदे आ ते बाद 'च खराब हुंदे आ ते तुहानूं पता रोज़ रोज़ जिहड़ा कि ਇਹੋ ਜਿਹੇ ਕੰਮ ਨਹੀਂ ਹੁੰਦੇ ਬਸ ਆਹੀ ਇੱਕ ਅੱਧੀ ਵਾਰੀ ਕਿਤੇ ਹੁਣ ਆਏ ਜਾਂਦੇ ਨੇ ਸਨੋਈ ਆ ਜਾ ਬਾਹਰ ਅਤੇ ਮੈਂ ਗੇਟ ਕਰਤਾ ਬੰਦ ਕਿਉਂਕਿ ਫਿਰ ਜਿਹੜਾ ਲੰਘਦਾ ਨਾ ਬਾਹਰ ਦੀ ਅਤੇ ਉਹਦੀ ਆਦਤ ਹੁੰਦੀ ਕਿਤੇ ਵੇਖ ਕੇ ਹੀ ਲੰਘਣਾ ਵਾ ਅਤੇ ਇਸ ਕਰਕੇ ਮੈਂ ਗੇਟ ਕਰਤਾ ਬੰਦ ਅਤੇ ਹੁਣ ਮੈਂ ਇੱਥੇ ਲੱਗੀ ਹਾਂ ਬੈਠ ਕੇ ਤੜਕਾ ਕੱਟਣ ਬਰਤਨ ਮੈਂ ਸਾਫ਼ ਕਰ ਰਹੀ ਹਾਂ ਅਤੇ ਦਾਲ ਰੱਖ ਕੇ ਆਉਣੀ ਆ ਅਤੇ ਉਹ ਜਗਰੂਪ ਗਿਆ ਸੀ ਲੈਣ ਖਤਮ ਹੋਈ ਦਾਲ ਅਤੇ ਮੈਂ ਤੁਸੀਂ ਮੈਨੂੰ ਲਿਆ ਦਿਓ ਅਤੇ ਮੈਂ ਉੰਨੀ ਦੇਰ ਕੱਟ ਲੈਂਦੀ ਹਾਂ ਤੜਕਾ ਅਤੇ ਤੜਕਾ ਕੱਟ ਕੇ ਫਿਰ ਆਪਾਂ ਬਣਾਵਾਂਗੇ ਦਾਲ ਅਤੇ ਨਾਲ ਚੌਲ ਅਤੇ ਨਾਲ ਖਾਵਾਂਗੇ
ਵਧੀਆ ਜਿਹਾ ਅਚਾਰ ਨਾਲ ਲੈ ਕੇ, ਕਿਉਂਕਿ ਮੰਮੀ ਨਾ ਮੈਨੂੰ ਅਚਾਰ ਦੇ ਕੇ ਗਿਆ ਸੀ ਬੜਾ ਹੀ ਟੇਸਟੀ, ਅਤੇ ਮੇਰਾ ਅੱਜ ਦਿਲ ਕਰ ਰਿਹਾ ਸੀ ਵੀ ਦਾਲ ਹੋ ਜਾਵੇ ਚੌਲ ਹੋ ਜਾਵੇ ਅਤੇ ਨਾਲ ਉਹ ਟੇਸਟੀ ਜਿਹਾ ਅਚਾਰ ਹੋ ਜਾਵੇ ਅਤੇ ਵੇਖੋ ਕਿੰਨਾ ਵਧੀਆ ਲੱਗਦਾ ਹੈ ਨਾ, ਅਤੇ ਇਹਦਾ ਕਰਾਰਾ ਕਰਾਰਾ ਜਿਹਾ ਕਰਾਰਾ ਕਰਾਰਾ ਜਿਹਾ ਕੁਝ ਖਾਣ ਨੂੰ ਮਿਲ ਜਾਵੇ ਅਤੇ ਕਿੰਨਾ ਵਧੀਆ ਵਾ। ਅਤੇ ਹੁਣ ਆਪਾਂ ਚਲੋ ਕਰ ਲਈਏ ਤਿਆਰੀ, ਫਿਰ ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ। ਕਿਉਂ ਵੇਖੀ ਸ਼ਾਇਦ ਸੁਬਹਾ ਸੁਬਹਾ ਹੀ, ਇੱਧਰ ਵੇਖੋ ਇਹ ਦੁਪਹਿਰੇ ਵੀ ਆ ਜਾਂਦੀ ਆ, ਇਸ ਵੇਲੇ ਇਹ ਸ਼ਾਮ ਨੂੰ ਵੀ ਆ ਜਾਂਦੀ ਆ, ਅਤੇ ਫਿਰ ਇਹਨਾਂ ਦੋਵਾਂ ਦੀ ਐਵੇਂ ਫਿਰ ਮਸਤੀ ਚੱਲਦੀ ਰਹਿੰਦੀ ਆ। ਵੇਖੋ ਹੁਣ ਉਹਦੇ ਕੋਲ ਜਾਊਗੀ ਫੜਨ ਵਾਸਤੇ ਉਹਨੂੰ, ਪਤਾ ਨਹੀਂ ਇਹਨਾਂ ਦਾ ਪਿਛਲੇ ਜਨਮ ਦੇ ਵਿੱਚ ਕੀ ਰਿਸ਼ਤਾ ਸੀ, ਦੋਵੇਂ ਭੈਣਾਂ ਭੈਣਾਂ ਸੀ ਸ਼ਾਇਦ, ਜਿਹੜਾ ਇਸ ਵਾਰ ਇਸ ਜਨਮ ਦੇ ਵਿੱਚ ਵੀ ਇਹ ਮਿਲ ਗਈਆਂ ਵਿਛੜੀਆਂ ਭੈਣਾਂ, ਅਤੇ ਹੁਣ ਇੱਕ ਦੂਜੇ ਦਾ ਪਿੱਛਾ ਹੀ ਨਹੀਂ ਛੱਡਦੀਆਂ। ਲਓ ਜੀ ਹੁਣ ਇੱਥੇ ਬੈਠ ਕੇ ਮੈਂ ਕੱਟਣ ਦੀ ਹਾਂ ਤੜਕਾ, ਅਤੇ ਤੜਕਾ ਕੱਟਦਿਆਂ ਕੱਟਦਿਆਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਹਾਂ। ਅਤੇ ਪਲੀਜ਼ ਗਾਈਜ਼, ਜਿਨ੍ਹਾਂ ਨੇ ਵੀ ਆਪਣੇ ਅੱਜ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਅਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਅਤੇ ਕਮੈਂਟ ਕਰਕੇ ਵੀ ਆਪਣਾ ਰਿਵਿਊ ਜ਼ਰੂਰ ਦਿਆ ਕਰੋ। ਬਾਕੀ ਗਾਈਜ਼, ਜਿੱਦਾਂ ਤੁਸੀਂ ਸਾਰੇ ਜਣੇ ਇੰਸਟਾਗ੍ਰਾਮ 'ਤੇ ਆਪਣੀਆਂ ਰੀਲਸ ਨੂੰ ਪਿਆਰ ਦਿੰਦੇ ਜੇ ਨਾ, ਇੱਦਾਂ ਹੀ ਤੁਸੀਂ ਆਪਣੇ ਯੂਟਿਊਬ ਚੈਨਲ ਨੂੰ ਵੀ ਪਿਆਰ ਕਰੋ, ਅਤੇ ਉਹਦੇ ਨਾਲ ਪਤਾ ਕੀ ਮੋਟੀਵੇਸ਼ਨ ਮਿਲਦਾ ਹੈ, ਅਤੇ ਮੋਟੀਵੇਟ ਜਦੋਂ ਆਪਾਂ ਹੁੰਦੇ ਹਾਂ ਅਤੇ ਫਿਰ ਆਪਣਾ ਕੰਮ ਕਰਨ ਨੂੰ ਹੋਰ ਵਧੀਆ ਵਧੀਆ ਕੰਮ ਕਰਨ ਨੂੰ ਦਿਲ ਕਰਦਾ ਹੈ। ਅਤੇ ਚਲੋ ਹੁਣ ਮੈਂ ਤੜਕਾ ਕੱਟ ਲਾਂ, ਅਤੇ ਆਹ ਵੇਖੋ ਕਿੰਨਾ ਵਧੀਆ ਲਸਣ ਆ, ਕਿੰਨਾ ਮੋਟਾ ਮੋਟਾ ਹੈ ਨਾ, ਅਤੇ ਇਹ ਨਿੱਕਾ ਨਿੱਕਾ ਜਿਹਾ ਹੋਵੇ ਤਾਂ ਉਹਨੂੰ ਕੱਟਣ ਲੱਗਿਆ ਛਿਲਣ ਲੱਗਿਆ ਕਿੰਨਾ ਟਾਈਮ ਲੱਗ ਜਾਂਦਾ, ਅਤੇ ਮੋਟਾ ਮੋਟਾ ਤਾਂ ਕਿੰਨਾ ਵਧੀਆ ਕੱਟਿਆ ਜਾ ਰਿਹਾ ਹੈ। ਅਤੇ ਜਗਰੂਪ ਤਾਂ ਗਏ ਆ ਪ੍ਰਭ ਦੋਨੋਂ ਜਾਣੇ ਦੁਕਾਨ 'ਤੇ, ਇੱਕ ਤਾਂ ਮੈਨੂੰ ਲੱਗਦਾ ਵਾ ਅੱਡੇ ਤੋਂ ਹੋ ਕੇ ਆਉਣਗੇ, ਅਤੇ ਇੱਕ ਉਹਨਾਂ ਨੂੰ ਕਿਹਾ ਸੀਗਾ ਮੈਂ ਕਿ ਦਾਲ ਫੜੀ ਲਿਆਇਓ ਆਉਂਦਿਆਂ, ਅਤੇ ਨਾਲ ਨਿੱਕਾ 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 ਮੋਟਾ ਜੋ ਦੋ ਚਾਰ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਵੀ ਹੋਰ ਲਿਆਉਣ ਵਾਲੀਆਂ ਸੀ, ਇੱਕ ਆਪਣਾ ਝਾੜੂ ਖਰਾਬ ਹੋਇਆ ਸੀਗਾ, ਝਾੜੂ ਵੀ ਲੈ ਕੇ ਆਉਣਾ ਸੀਗਾ, ਅਤੇ ਹੁਣ ਉਹ ਲੈ ਕੇ ਆਉਣਗੇ, ਅਤੇ ਚਲੋ ਉਹਨਾਂ ਦੇ ਆਇਆਂ ਤੋਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਗਾਈਸ, ਟਾਈਮ ਹੋ ਗਿਆ ਸ਼ਾਮ ਦਾ 6:30 ਵਜੇ ਦਾ, ਅਤੇ ਅੱਜ ਜਿੱਦਾਂ ਕਿ ਸੰਡੇ ਸੀਗਾ ਅਤੇ ਬੱਚਿਆਂ ਨੂੰ ਟਿਊਸ਼ਨ ਵਾਲਿਆਂ ਨੂੰ ਛੁੱਟੀ ਸੀਗੀ, ਅਤੇ ਇਸ ਕਰਕੇ ਅੱਜ ਮੈਂ 6:30 ਵਜੇ ਸਾਰਾ ਆਪਣਾ ਕੰਮ ਕਾਰ ਕਰਕੇ ਵਿਹਲੀ ਹੋ ਗਈ ਹਾਂ, ਅਤੇ ਇੱਧਰ ਲੱਗਦਾ ਪਿਆ ਦਾਲ ਨੂੰ ਤੜਕਾ ਚੌਲ ਬਣ ਗਏ, ਅਤੇ ਉੱਧਰ ਆਪਣੀ ਬਣਦੀ ਪਈ ਆ ਦਾਲ, ਬਸ ਉਹ ਵੀ ਬਣ ਚੱਲੀ ਆਲਮੋਸਟ, ਅਤੇ ਆਟਾ ਵੀ ਮੈਂ ਕੱਢ ਕੇ ਲੈ ਕੇ ਆਈ ਹਾਂ, ਅਤੇ ਸਲੋਈ ਵਾਸਤੇ 2 ਫੁਲਕੇ ਬਣਾਉਣੇ ਨੇ, ਅਤੇ ਬਸ ਹੁਣ ਰਹਿ ਗਏ ਨੇ ਬਰਤਨ ਕਲੀਨ ਕਰਨ ਵਾਲੇ, ਅਤੇ ਬਰਤਨ ਕਲੀਨ ਕਰਕੇ ਫਿਰ ਆਪਾਂ ਫ੍ਰੀ ਹੋਵਾਂਗੇ। ਅਤੇ ਗਰਮੀ ਇੰਨੀ ਲੱਗਦੀ ਪਈ ਹੈ ਨਾ, ਬਹੁਤ ਹੀ ਜ਼ਿਆਦਾ, ਜਿਹੜੀ ਕੋਈ ਕਹਿਣ ਦੀ ਗੱਲ ਨਹੀਂ ਆ। ਅਤੇ ਅੱਜ ਦਾ ਵਲੌਗ ਸਿਰਫ ਇੰਨਾ ਹੀ ਆ, ਹੁਣ ਆਪਾਂ ਕਰਾਂਗੇ ਡਿਨਰ, ਸਾਫ਼ ਸਫਾਈ ਕਰਕੇ ਕਿਚਨ ਦੀ, ਬਸ ਸਾਫ਼ ਸਫਾਈ ਰਹਿ ਗਈ ਆ, ਅੱਜ ਬਰਤਨ ਕਲੀਨ ਕਰਨ ਦੇ ਰਹਿ ਗਏ ਆ, ਅਤੇ ਬਸ ਹੁਣ ਆਪਾਂ ਕਰਾਂਗੇ ਡਿਨਰ, ਅਤੇ ਬਸ ਅੱਜ ਦਾ ਵਲੌਗ ਇੰਨਾ ਹੀ। ਤੁਸੀਂ ਦੱਸੋ ਤੁਹਾਨੂੰ ਅੱਜ ਆਪਣੇ ਵਲੌਗ ਕਿੱਦਾਂ ਦਾ ਲੱਗਾ, ਅਤੇ ਕੱਲ੍ਹ ਆਪਣਾ ਵਲੌਗ ਇਸ ਕਰਕੇ ਨਹੀਂ ਆ ਪਾਇਆ ਕਿਉਂਕਿ ਮੇਰੇ ਨਾ ਜਿਵੇਂ ਕਿ ਤੁਹਾਨੂੰ ਮੈਂ ਪਿਛਲੇ ਵਲੌਗ 'ਚ ਦੱਸਿਆ ਸੀਗਾ ਕਿ ਮੇਰੇ ਪਈ ਸੀਗੀ ਚਾਹ, ਅਤੇ ਉਹਦਾ ਕਰਕੇ ਨਾ ਮੇਰੇ ਜਲਨ ਜੀ ਹੁੰਦੀ ਸੀਗੀ ਪੇਟ 'ਤੇ, ਅਤੇ ਇਸ ਕਰਕੇ ਫਿਰ ਮੇਰੇ ਤੋਂ ਵਲੌਗ ਬਣ ਨਹੀਂ ਪਾਇਆ। ਅਤੇ ਪਲੀਜ਼ ਵਲੌਗ ਨੂੰ ਪਿਆਰ ਦਿਓ ਜਿੱਦਾਂ ਤੁਸੀਂ ਦਿੰਦੇ ਜੇ, ਅੱਗੇ ਵੀ ਹੋਰ ਵੱਧ ਤੋਂ ਵੱਧ ਆਪਣੀ ਫੈਮਿਲੀ ਨਾਲ, ਫਰੈਂਡਸ ਦੇ ਨਾਲ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਅਤੇ ਬਾਕੀ ਇੱਕ ਮੇਰੇ ਬਹੁਤ ਹੀ ਪਿਆਰੇ ਜਿਹੇ ਸਬਸਕ੍ਰਾਈਬਰ ਆ, ਘੈਂਟ ਜੱਟ ਕਰਮਜੀਤ ਸਿੰਘ ਹੈ ਸ਼ਾਇਦ ਉਹਨਾਂ ਦੀ ਆਈਡੀ ਆ, ਉਹ ਹਰ ਇੱਕ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਦੇ, ਉਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ, ਥੈਂਕ ਯੂ ਸੋ ਮੱਚ ਤੁਹਾਡਾ ਬਹੁਤ ਬਹੁਤ। ਅਤੇ ਚਲੋ ਜੀ, ਇੱਧਰ ਜਿਹੜਾ ਮੈਂ ਕੱਲ੍ਹ ਘਿਓ ਕੱਢ ਕੇ ਰੱਖਿਆ ਸੀ ਨਾ, ਉਹ ਵੀ ਮੈਂ ਅੱਜ ਘਿਓ ਜਿਹੜਾ ਵਾ ਪਾ ਲਿਆ ਵਾ ਡਿੱਗੀ ਤੇ, ਅਜੇ ਤੈਨੂੰ ਆਪਾਂ ਰੱਖ ਦਾਂਗੇ ਫਰਿੱਜ ਦੇ ਵਿੱਚ। ਅਤੇ ਅਚਾਰ ਜਿਹੜਾ ਮੈਂ ਤੁਹਾਨੂੰ ਦੱਸਦੀ ਪਈ ਨਾ, ਆਹ ਅਚਾਰ ਬਹੁਤ ਜ਼ਿਆਦਾ ਟੇਸਟੀ ਆ, ਇਹਦੇ ਨਾਲ ਆਪਾਂ ਖਾਵਾਂਗੇ ਚਾਵਲ। ਅਤੇ ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ, ਤਦ ਤੱਕ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਥੈਂਕ ਯੂ ਸੋ ਮੱਚ ਫੋਰ ਵਾਚਿੰਗ, ਬਾਏ, ਮੇਰਾ ਤੜਕਾ ਨਾ ਛੱਡ ਦੇ, ਬਾਏ।